मिंटो जी, पंजाबी यूनिवर्सिटी पटियाला दे विच भी स्थिति काफ़ी कंसरनिंग बनी हुई है जी। एक स्टूडेंट की मौत मगरों एक प्रोफेसर दे उपर जो कुछ शक पिया भी प्रोफेसर ने उस स्टूडेंट नू तंग परेशान किया सी, तो उस लड़की की मौत मगरों अज उ काफ़ी हंगामा होया जी यूनिवर्सिटी दे विच, प्रोफेसर की कुटमार की गई, की वेरवा जी की कुछ चल रहा उ? ये बदकिस्मती है विजय जी साड़ी कि तुसी देखिया होना यूनिवर्सिटियां दे विचों कदे ओह निकल आया मूवी बनाउण वाला काम, जी जी जी, कदे निकल आया कदे सुसाइड का मामला, कदे लड़ाइया दे मामले, कदे उन्हां दा उदां ही जलूस निकल जांदा आर्थिक तौर पर क्योंकि सरकारां बाह नहीं फड़दियां। ये जो कुछ चल रहा है गलत हो रहा है। देखो ये जिहड़ा मामला है ये तुसी हुण जाके फेसबुक चैक करोगे तो उत्थे भी किते ना किते ये कामरेड वर्सिज अदरस बनिया पिया है क्योंकि जिहड़ा प्रोफेसर जी का सिर पाड़िया गया है। पहली गल तो कि देखो यूनिवर्सिटियां तो चिंतक पैदा कर दियां ने जी, एक तरह नाल कह लो कि बड़ा वड्डा बौद्धिक पद्धर पैदा कर दियां ने इंसान के अंदर जी, लड़ाई लड़न वास्ते प्रेरित कर दियां, कल्पना के जिहड़े परवाज हुंदे उह भरने शुरू करवाउंदियां ने। इस तरह उत्थे नहीं होना चाहीदा सीगा। हाँ उहदी जांच पड़ताल होनी चाहीदी है जे उस प्रोफेसर ने उस कुड़ी नूं तंग परेशान कीता है कि भाई मैं तेरिया एक दे बदले अठ गहरा जरिया ला दूंगा जे तू ना गए, जे तू क्लास दे विच ना आई तो उस तो बाद वो फिर ज्यादा बीमार हो जाती है, घर वाल लैके जाते तो उसकी मौत हो जाती है। बड़ी दुखद गल आ जी, इस तरह होया तो गलत होया क्योंकि अजिहा नहीं होना चाहिए। जे गहरा हाजरी लानी तो उन्नी लो जे तुम छुट्टी प्रवान नहीं करते जिन्ना गहरा हाजर लूगा स्टूडेंट। दूजी गल आ कि कुछ तुहानू पता ही है, मैनू भी पता है, मैं भी सरकारी स्कूलों च पढ़िया, कुछ अध्यापक बड़े सख्त मिजाजी होंगे, वो कई लिए गुणकारी साबित होंगे, कई लिए गुड़ आ, कई लिए जहर भी साबित हो जाते। जी जी बिल्कुल, ये वक्खो वक्ख गल है। कई उन्हां तो कामयाब भी हो जाते, कई उन्हां दे हथों स्कूल तो ड्रॉप आउट भी हो जाते, ये साफ आ स्पष्ट आ। कहने का मतलब कि इस तरह हुल्लड़बाजी करके सिर पाड़ देना, हाँ इनवेस्टिगेशन मंगो, जो दोषी पाया जाता उसे ते परचा होना चाहिए, उन्होंने बर्खास्त किया जाना चाहिए, पर उन्होंने कुटिया गया जिस तरह उसका सिर पाड़ दिता गया, हुण मामला दूसरा बन गया। कामरेड उसके हक च खलोते नजर आते, दूसरे विरोध च खलोते नजर आते हैं, पर जो भी है पंजाबी यूनिवर्सिटी पटियाला च सब कुछ ठीक नहीं है, ये गलत साफ आ जी जी। हालांकि हुण उथों ही एक बहुत वड्डे कामरेड साहब आ, तो वैसे बहुत बीबीसी तक भी उन्होंने काम किया है, तो वह हुण पोचे मारी जाते हैं इस बाबत, बिल्कुल ही प्रशासन का पक्ष पूरी जाते हैं। पर जे उत्थे देखो कि कुछ दिन पहला, दो दिन पहला ही मेरे ख्याल दे नाल, इनफैक्ट मैं कहूंगा कि उत्थे दा एक प्रोफेसर मुअत्तल किया इन्होंने जी बेनीमियां करके। इस तरह के कई किस्से आ, स्टूडेंट्स कहिंदे ने कि सानू परेशान किया जाता खास तौर पर गर्ल्स नूं, खास तौर पर कुड़ियां नूं, तां इहदे विच इह आ कि इस मामले नूं कल्ला आधार बना के वंड भी राय नहीं रखनी चाहीदी, जांच पड़ताल करवाओ जी, क्योंकि बहुत किस्से ने, मैं ऑन एयर कहना नहीं चाहता क्योंकि बहुत सारे एविडेंस तुहानू चाहिए होंगे जे चीज़ा तुसीं स्थापित करनिया ने, पर जो सुनते हैं कि उत्थे कुड़ियां जो कहिंदियां कि किस तरह संतंग किया जाता, खास तौर पर जिहड़ियां खोजकर्ता कुड़ियां होंदियां ने उन्हां वास्ते किस तरह शर्तां रखियां जांदियां, किस तरह ब्लैकमेलिंग तक होंदी है, ये किसी एक विद्यक संस्थान की कहानी नहीं है जी, ओवरऑल है। ਇਹ ਸਾਰਾ ਕੁਛ ਹੈ ਜਿਹੜਾ ਉਹ ਸਰਕਾਰ ਨੂੰ ਪਕੜਨਾ ਚਾਹੀਦਾ, ਕਿੱਥੇ ਕਮੀਆਂ ਪੇਸ਼ੀਆਂ ਦੂਰ ਕਰਨੀਆਂ ਚਾਹੀਦੀਆਂ। ਪਰ ਜੋ ਵੀ ਹੋਇਆ ਪਟਿਆਲਾ ਯੂਨੀਵਰਸਿਟੀ ਵੈਸੇ ਹੀ ਬਹੁਤ ਵੱਖਰੇ ਤਰ੍ਹਾਂ ਦੇ ਹਾਲਾਤ ਨਾਲ ਜੂਝ ਰਹੀ ਸੀਗੀ, ਉਸ ਤੋਂ ਬਾਅਦ ਇਸ ਤਰ੍ਹਾਂ ਕਿ ਇੱਕ ਸਟੂਡੈਂਟ ਦਾ ਮਰਨਾ ਦੁਖਦ ਹੈ, ਬਹੁਤ ਹੀ ਪੀੜਾਦਾਇਕ ਹੈ, ਅਤੇ ਦੂਸਰੇ ਪਾਸੇ ਇਸ ਤਰ੍ਹਾਂ ਦਾ ਮੁੱਦਾ ਬਣ ਜਾਣਾ, ਅਤੇ ਤੀਸਰਾ ਕਿ ਹੁਣ ਵਿਚਾਰਧਾਰਕ ਇੱਕ ਲੜਾਈ ਆਰੰਭ ਹੋ ਜਾਣੀ, ਇਹ ਬਹੁਤ ਖਤਰਨਾਕ ਆ। ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਜੇ ਉਹ ਬੰਦਾ ਦੋਸ਼ੀ ਆ ਠੀਕ ਹੈ, ਉਹਦੇ ਸਿਰ ਪਾੜਨ ਵਾਲੇ ਉਹਨਾਂ 'ਤੇ ਕਾਰਵਾਈ ਹੋ ਜਾਵੇ, ਜੇ ਉਹਨੇ ਕੁਛ ਕੁੜੀਆਂ ਨਾਲ ਐਸਾ ਵੈਸਾ ਕੀਤਾ ਤਾਂ ਛੱਡਣਾ ਉਹਨੂੰ ਵੀ ਨਹੀਂ ਚਾਹੀਦਾ, ਚਾਹੇ ਉਹਦਾ ਸਿਰ ਪਾਟਾ ਹੀ ਕਿਉਂ ਨਾ ਹੋਵੇ। ਮਿੰਟੂ ਜੀ, ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਕਿੰਨੀ ਭਾਰੀ ਹੋ ਚੁੱਕੀ ਹੈ, ਸਮੇਂ-ਸਮੇਂ ਸਿਰ ਇਸ ਬਾਰੇ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਤੁਸੀਂ ਵੀ ਵਕਤ ਦਰ ਵਕਤ ਉਹਦੇ ਬਾਰੇ ਜ਼ਿਕਰ ਕਰਦੇ ਰਹਿੰਦੇ ਹੋ, ਪਰ ਜੇ ਸਪੈਸੀਫਿਕਲੀ ਕਰਜ਼ੇ ਦੀ ਗੱਲ ਕਰੀਏ, ਥੋੜ੍ਹਾ ਟਾਈਮ ਲਾਈਏ, ਅਤੇ ਹੁਣ ਕੀ ਅੰਕੜੇ ਦਰਸਾ ਰਹੇ ਨੇ ਵੀ ਸੂਬਾ ਪੂਰੀ ਤਰ੍ਹਾਂ ਰੰਗਲਾ ਪੰਜਾਬ ਕਰਜ਼ੇ 'ਚ ਡੁੱਬ ਚੁੱਕਿਆ ਜੀ? ਜੀ ਬਿਲਕੁਲ ਬਿਲਕੁਲ, ਇਹਨੂੰ ਨਾ ਇੱਕ ਦੋ ਚੀਜ਼ਾਂ ਨਾਲ ਤੁਸੀਂ ਸਮਝ ਸਕਦੇ ਹੋ, ਬੜਾ ਵੈਸੇ ਸਰਲ ਆ, ਪਰ ਮੈਂ ਕਹਿੰਦਾ ਕਿ ਸਾਡੀ ਬਦਕਿਸਮਤੀ ਆ ਕਿ ਸਾਡੀ ਪੰਜਾਬੀ ਪੱਤਰਕਾਰਤਾ ਆਰਥਿਕਤਾ 'ਤੇ ਉਹਨਾਂ ਕੰਮ ਨਹੀਂ ਕਰਦੀ ਜਿੰਨਾ ਕਰਨਾ ਚਾਹੀਦਾ, ਕਿਉਂਕਿ ਜੇ ਪੱਤਰਕਾਰਤਾ ਕੰਮ ਕਰੇਗੀ ਤਦੇ ਹੀ ਲੋਕ ਜਾਗਰੂਕ ਹੋਣਗੇ ਆਰਥਿਕਤਾ ਪ੍ਰਤੀ। ਪਰ ਅਫਸੋਸ ਦੀ ਗੱਲ ਆ ਕਿ ਨਾ ਇੱਥੇ ਪੱਤਰਕਾਰ ਇਹਦੇ 'ਤੇ ਕੰਮ ਕਰਦੇ ਆ ਅਤੇ ਨਾ ਹੀ ਜਨਤਾ ਇੰਨੀ ਅਵੇਅਰ ਆ। ਹਾਂ ਸਾਡੇ ਕੋਲ ਬਹੁਤ ਵਧੀਆ ਆਰਥਿਕ
ਮਾਹਰ ਜਾਂ ਕਹਿ ਲਓ ਕਿ ਅਰਥ ਸ਼ਾਸਤਰੀ ਹੈਗੇ ਆ, ਪਰ ਉਹਨਾਂ ਦੀਆਂ ਲਿਖੀਆਂ ਪੜ੍ਹੀਆਂ ਗੱਲਾਂ ਨੂੰ ਕੋਈ ਬਹੁਤਾ ਗੌਲਦਾ ਨਹੀਂ ਹੈ। ਹੁਣ ਜੇ ਆਪਾਂ ਦੇਖੀਏ ਰਿਪੋਰਟ ਆ, ਰਿਪੋਰਟ ਦੇ ਵਿੱਚ ਜਿਹੜਾ ਖੁਲਾਸਾ ਹੋਇਆ, ਕੋਈ ਰਿਪੋਰਟ ਕੋਈ ਮਾਮੂਲੀ ਸ਼ਮੂਲੀ ਨਹੀਂ, ਬੈਂਕ ਆਫ ਬੜੌਦਾ ਦੀ ਰਿਪੋਰਟ ਆ, ਇਹੋ ਰਿਪੋਰਟਾਂ ਅੱਗੇ ਵੀ ਆਈਆਂ ਨੇ ਇਸ ਤਰ੍ਹਾਂ ਦੀਆਂ। ਇਹਨਾਂ ਨੇ ਕਿਹਾ ਕਿ ਪੰਜਾਬ ਦਾ ਜਿਹੜਾ GDP ਅਨੁਪਾਤ ਆ ਉਹ ਇਸ ਵੇਲੇ 47% ਆ। GDP ਅਨੁਪਾਤ ਮਤਲਬ ਕਿ GDP ਟੋਟਲ, ਜਿੰਨਾ ਤੁਹਾਡਾ ਪ੍ਰੋਡਕਸ਼ਨ ਹੈ, ਜਿੰਨੀ ਪੈਦਾਵਾਰ ਹੈ ਉਹਦੇ ਮੁਕਾਬਲੇ, ਯਾਨੀ ਜੋ ਤੁਸੀਂ 100 ਰੁਪਏ ਦੀ ਕੋਈ ਚੀਜ਼ ਬਣਾਉਂਦੇ ਹੋ ਆਪਣੇ ਘਰ ਦੇ ਵਿੱਚ, ਤੇ ਉਹਦੇ ਬਰਾਬਰ ਤੁਹਾਡਾ ਕਰਜ਼ਾ ਕਿੰਨਾ, ਤਾਂ ਇਹ 47% ਆ ਬੈਂਕ ਆਫ ਬੜੌਦਾ ਦੀ ਜਿਹੜੀ ਹਾਲ ਦੇ ਸਮੇਂ ਦੇ ਵਿੱਚ ਰਿਪੋਰਟ ਛਾਇਆ ਹੋਈ ਆ। ਇਹਨਾਂ ਨੇ ਨਾਮ ਇਹ ਵੀ ਦੱਸਿਆ ਕਿ ਅਸਲ ਦੇ ਵਿੱਚ ਰਿਜ਼ਰਵ ਬੈਂਕ ਆਫ ਇੰਡੀਆ ਦੀਆਂ ਜਿਹੜੀਆਂ ਡਾਇਰੈਕਸ਼ਨਸ ਹੈਗੀਆਂ ਉਹਦੇ ਮੁਤਾਬਕ GDP ਦਾ ਅਨੁਪਾਤ ਕਰਜ਼ਾ ਸਿਰਫ 20% ਹੋਣਾ ਚਾਹੀਦਾ ਹੈ, ਜਦਕਿ ਪੰਜਾਬ ਦਾ 27% ਵਧੇਰੇ ਆ, ਜਿਹੜਾ ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਆ। ਦੂਸਰੇ ਨੰਬਰ ਤੇ ਬਿਹਾਰ ਆ, ਤੀਸਰੇ ਨੰਬਰ ਤੇ ਰਾਜਸਥਾਨ ਆ। ਸਿਰਫ 2-3 ਸਟੇਟਾਂ ਹੈਗੀਆਂ ਜਿਹੜੀਆਂ ਕਿ ਇਸ ਪੈਮਾਨੇ ਤੇ ਖਰੀਆਂ ਉਤਰਦੀਆਂ, ਜਿਹਦੇ ਵਿੱਚ ਗੁਜਰਾਤ ਵੀ ਹੈ, ਜਿਹਦੇ ਵਿੱਚ 1-2 ਸੂਬੇ ਹੋਰ ਆ, ਬਾਕੀ ਸਾਰੇ ਇਸ ਪੈਮਾਨੇ ਤੇ ਖਰੇ ਨਹੀਂ ਉਤਰਦੇ। ਪਰ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਇੱਕ ਫੈਕਟ ਇਹਨਾਂ ਨੇ ਹੋਰ ਬੜਾ ਵਧੀਆ ਕੋਟ ਕੀਤਾ। ਇਹਨਾਂ ਨੇ ਕਿਹਾ ਕਿ 22% ਕਮਾਈ ਜਿਹੜੀ ਹੈ ਨਾ, ਇਹਨਾਂ ਦੀ ਜਿਹੜੀ ਰਿਸਰਚ ਕਹਿੰਦੀ ਆ, ਜੋ ਉਸ ਰਿਸਰਚ ਦਾ ਸਿੱਟਾ ਇਹਨਾਂ ਨੇ ਵੱਖ ਵੱਖ ਅੰਕੜਿਆਂ ਨੂੰ ਕੋਟ ਕਰਕੇ ਕੀਤਾ, ਇਹ ਕਹਿੰਦੇ ਕਿ 22% ਕਮਾਈ ਸਿਰਫ ਕਰਜ਼ੇ ਦੀ ਵਿਆਜ ਲਾਉਣ 'ਚ ਹੀ ਜਾ ਰਹੀ ਆ। ਮਤਲਬ ਸਾਫ ਹੈ, ਸਪਸ਼ਟ ਆ ਕਿ ਜੋ ਸਾਡਾ ਰੈਵਨਿਊ ਹੈ, ਜੋ ਸਾਡੀਆਂ ਪ੍ਰਾਪਤੀਆਂ ਨੇ ਮਾਲੀਏ ਦੇ ਤੌਰ ਤੇ, ਉਹਦਾ 22% ਮਤਲਬ ਕਿ 1/5 ਤੋਂ ਵੀ ਵਧੇਰੇ ਰਕਮ ਜਿਹੜੀ ਆ ਉਹ ਸਿਰਫ ਵਿਆਜ ਦੇਣ ਤੇ ਹੀ ਚਲੇ ਜਾਂਦੀ ਆ। ਇਸ ਤੋਂ ਬਾਅਦ ਫਿਰ ਤਨਖਾਹਾਂ ਕੱਢ ਲਓ, ਪੈਨਸ਼ਨਾਂ ਕੱਢ ਲਓ, ਮਤਲਬ ਕਿ ਇੰਨਾ ਕੋਈ ਹਿੱਸਾ ਉਹਨਾਂ ਦਾ ਹੋ ਗਿਆ ਜੀ, 22-44 ਜੀ, ਤਾਂ ਫਿਰ ਬਚਿਆ ਕੀ? ਬਹੁਤ ਹੀ ਘੱਟ। ਸੋ ਇਹੀ ਹੈ ਕਿ ਜੇ ਆਪਾਂ ਦੇਖੀਏ ਕੈਪੀਟਲ ਐਕਸਪੈਂਡੀਚਰ, ਜਿਸਨੂੰ ਆਪਾਂ ਕਹਿੰਦੇ ਹਾਂ ਕਿ ਜੋ ਸਰਕਾਰ ਪੂੰਜੀ ਨਿਵੇਸ਼ ਕਰਦੀ ਹੈ ਕੰਮਾਂ 'ਚ, ਪ੍ਰੋਜੈਕਟਾਂ 'ਚ, ਜਿਹਦੇ ਤੋਂ ਗਾਂ ਰੁਜ਼ਗਾਰ ਨਿਕਲਦਾ, ਉਹ ਸਾਡੇ ਕੋਲ ਬਚਦਾ ਹੀ ਕੱਖ ਨਹੀਂ ਹੈ ਜੀ, ਸਾਰੇ ਖਰਚੇ ਕੱਢ ਕਢਾ ਕੇ। ਸੋ ਇਸ ਕਰਕੇ ਬਹੁਤ ਵੱਡੀ ਦਿੱਕਤ ਪੰਜਾਬ ਦੇ ਸਾਹਮਣੇ ਆ। ਪਰ ਜਦੋਂ ਮਾਨ ਸਾਹਿਬ ਨੂੰ ਸੁਣੀਦਾ ਤੇ ਉਦੋਂ ਬਸ ਇੱਦਾਂ ਹੀ ਲੱਗਦਾ ਜਿਵੇਂ ਗੋਭੀ ਦੀ ਕੱਚੀ ਵਪਾਰ ਨੇ ਕੈਸਟ ਸੁਣ ਕੇ ਫੀਲ ਕਰੀਦਾ ਸੀਗਾ, ਸਭ ਕੁਛ ਰਿਲੈਕਸ ਫੀਲ ਹੋ ਜਾਂਦਾ। ਉਹ ਕਹਿੰਦੇ ਜੀ ਖਜ਼ਾਨਾ ਕਦੇ ਖਾਲੀ ਹੁੰਦਾ, ਖਜ਼ਾਨੇ ਭਰਪੂਰ ਨੇ। ਪਰ ਜਦੋਂ ਇਸ ਤਰ੍ਹਾਂ ਦੀਆਂ ਰਿਪੋਰਟਾਂ ਸੁਣਦੇ ਆ, ਪੜ੍ਹਦੇ ਆ, ਕਰਦੇ ਆ, ਤਾਂ ਬਹੁਤ ਅਫਸੋਸ ਹੁੰਦਾ ਕਿ ਇਹਦੇ ਤੇ ਕੋਈ ਤਵੱਜੋ ਹੀ ਨਹੀਂ ਦੇ ਰਿਹਾ। ਪਰ ਇਹ ਸਾਫ਼ ਹੈ, ਸਪਸ਼ਟ ਆ ਕਿ ਸਾਡੀ ਹਾਲਤ ਇੱਕ ਇਸ ਤਰ੍ਹਾਂ ਦੀ ਐਸੀ ਹਾਲਤ ਹੋ ਜਾਏਗੀ ਕਿ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਸਾਨੂੰ ਵਿੱਤੀ ਸੰਸਥਾਵਾਂ ਜਿਹੜੀਆਂ ਉਹ ਕਰਜ਼ਾ ਦੇਣ ਤੋਂ ਵੀ ਇਨਕਾਰੀ ਹੋ ਜਾਣ ਕਿਸੇ ਸਮੇਂ। ਮਿੰਟੂ ਜੀ ਆ ਦੇਖੋ, ਮੰਡੀ ਬੋਰਡ ਦਾ ਜਿਹੜਾ ਕਰਜ਼ਾ ਲਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ, ਦੇਖੋ ਸਿਆਸਤਦਾਨਾਂ ਦਾ ਵੀ ਬੜਾ ਵੱਡਾ ਰੋਲ ਹੁੰਦਾ। ਮੈਂ ਇਹਦੇ ਤੇ ਥੋੜਾ ਜਿਹਾ ਐਕਸਟਰਾ ਟਾਈਮ ਚਾਹਾਂਗਾ ਤਾਂ ਕਿ ਸਪਸ਼ਟ ਹੋ ਜਾਵੇ ਆਪਣੇ ਸਰੋਤਿਆਂ ਨੂੰ। ਇੱਕ ਮਿਸਾਲ ਦੇ ਤੌਰ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਮੈਂ ਤੁਹਾਡਾ ਕਰਜ਼ਾ ਮਾਫ਼ ਕਰ ਦਿਆਂਗਾ, ਜਦੋਂ ਉਹ ਸੱਤਾ 'ਚ ਆਏ ਤਾਂ ਕਰਜ਼ਾ ਕਿਹੜਾ ਮਾਫ਼ ਕੀਤਾ ਉਹਨਾਂ ਨੇ? ਕੋਆਪਰੇਟਿਵ ਸੁਸਾਇਟੀਆਂ ਦਾ ਸਿਰਫ ਆ। ਤੇ ਉਹ ਜਿਹੜਾ ਕਰਜ਼ਾ ਮਾਫ ਕੀਤਾ ਉਹਦੇ ਵਾਸਤੇ ਰਕਮ ਕਿੱਥੋਂ ਜਟਾਈ? ਕਿ ਜੋ ਮੰਡੀਕਰਨ ਦੀ RDF ਦੀ ਫੀਸ ਆਉਂਦੀ ਸੀਗੀ, ਜੋ ਟੈਕਸ ਆਉਂਦਾ ਸੀਗਾ, ਰੈਵਨਿਊ ਆਉਂਦਾ ਸੀਗਾ, ਉਹਨੂੰ ਗਹਿਣੇ ਰੱਖਤਾ ਤੇ ਉਹਦੇ ਚੋਂ ਤਕਰੀਬਨ 5-5.5 ਹਜ਼ਾਰ ਕਰੋੜ ਰੁਪਈਆ ਲੈ ਲਿਆ। ਹੁਣ ਉਹਦੀ ਜਿਹੜੀ ਕਿਸ਼ਤ ਆਉਂਦੀ ਆ, 1-2 ਮੌਕਿਆਂ ਤੇ ਇਸ ਸਰਕਾਰ ਚੋਂ ਕਿਸ਼ਤ ਡਿਫਾਲਟ ਹੋ ਗਈ ਕਿਉਂਕਿ RDF ਦਾ ਪੈਸਾ ਨਹੀਂ ਆ ਰਿਹਾ ਜੀ। ਜੀ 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 ਹਾਲਤ ਹੈ ਕਿ ਸਾਡੀ ਕਮਾਈ ਵੀ ਗਹਿਣੇ ਪਈ ਹੋਈ ਹੈ। ਇਹ ਕੰਸਰਨਿੰਗ ਗੱਲ ਹੈ ਮਿੰਟੂ ਜੀ, ਜਦੋਂ ਇਸ ਤਰ੍ਹਾਂ ਕਿਸ਼ਤਾਂ ਟੁੱਟ ਜਾਣ, ਵਿਆਜ ਦੇ ਪੈਸੇ ਨਾ ਦਿੱਤੇ ਜਾਣੇ। ਤੁਹਾਡਾ ਬਹੁਤ ਪਤੇ ਦਾ ਨੁਕਤਾ ਕਿ ਅੱਗੇ ਕਰਜ਼ੇ ਲੈਣੇ ਹੋਰ ਔਖੇ ਹੋ ਜਾਂਦੇ ਨੇ, ਜਾਂ ਜੇ ਅੱਗੇ ਕਰਜ਼ੇ ਮਿਲਦੇ ਨੇ ਉਹਨਾਂ ਦੀ ਵਿਆਜ ਦਰ ਵੱਧ ਜਾਂਦੀ ਹੈ, ਫਿਰ ਜਿਹੜੀ ਉਹ ਜਿਹੜੀ ਉਸ ਕਰਜ਼ੇ ਦੀ ਲਾਗਤ ਆ ਉਹ ਹੋਰ ਮਹਿੰਗੀ ਹੋ ਜਾਂਦੀ ਆ। ਹਾਂਜੀ ਹਾਂ, ਸ਼ਰਤਾਂ ਉਹਨਾਂ ਦੀਆਂ ਟਾਈਟ ਹੋ ਜਾਂਦੀਆਂ ਜੀ। ਬਿਲਕੁਲ ਮਿੰਟੂ ਜੀ, ਇਹ ਦੱਸਿਓ ਜਿਹੜੀ ਹਰਿਆਣੇ ਦੇ ਵਿੱਚ ਬੀਤੇ ਦਿਨੀ ਬੜੀ ਕੰਸਰਨਿੰਗ ਵਾਇਲੈਂਸ ਵਾਪਰੀ ਸੀ ਨੂਹ ਦੇ ਇਲਾਕੇ ਦੇ ਵਿੱਚ, ਹੁਣ ਉਸ ਮਾਮਲੇ ਦੇ ਵਿੱਚ ਕਾਂਗਰਸ ਦੇ ਵਿਧਾਇਕ ਮਾਮਨ ਖਾਨ ਉਹਨਾਂ ਨੂੰ ਕਾਬੂ ਕੀਤਾ ਗਿਆ ਜੀ? ਜੀ ਦੇਖੋ, ਇਹਨਾਂ ਨੂੰ ਮੁਲਜ਼ਮ ਬਣਾ ਲਿਆ ਗਿਆ ਸੀਗਾ, ਇਹ ਹਾਈ ਕੋਰਟ ਤੱਕ ਵੀ ਗਏ ਸੀ ਪਰ ਰਾਹਤ ਨਹੀਂ ਮਿਲੀ, ਸੁਣਵਾਈ ਚੱਲ ਰਹੀ ਸੀਗੀ, ਤਾਂ ਇਹ ਪਟੀਸ਼ਨ ਦਾਇਰ ਕਰਕੇ ਆਪਣੇ ਖਿਲਾਫ਼ ਕਿਸੇ ਵੀ ਦੰਡਕਾਰੀ ਕਾਰਵਾਈ ਤੋਂ ਰਾਹਤ ਦੀ ਮੰਗ ਕਰ ਰਹੇ ਸੀਗੇ, ਪਰ ਇਸ ਦਰਮਿਆਨ ਇਹਨਾਂ ਨੂੰ ਚੁੱਕ ਲਿਆ ਗਿਆ। ਗੱਲ ਇਹ ਆ ਕਿ ਇਹ ਤਾਂ ਹੁਣ ਇੱਕ ਬਦਲੇ ਦੇ ਇੱਕ ਆ,
ਜੇ ਆਪਾਂ ਇਸ ਚੀਜ਼ ਨੂੰ ਸਿਆਸੀ ਲਿਹਾਜ਼ ਨਾਲ ਦੇਖੀਏ, ਮੈਨੂੰ ਮਾਨੇ ਸਰ ਦੇਤਾ ਰਾਜਸਥਾਨ 'ਚ ਇਲੈਕਸ਼ਨ ਹੈ ਜੀ, ਤਾਂ ਕਿ ਉੱਥੋਂ ਦੀ, ਕਿਉਂਕਿ ਉੱਥੇ ਵੀ ਮੁਸਲਿਮ ਪਾਪੂਲੇਸ਼ਨ ਹੈਗੀ ਆ, ਵੋਟ ਦੇ ਵਿੱਚ ਉਹਨਾਂ ਦਾ ਵੀ ਇੱਕ ਪਰਸੈਂਟੇਜ ਹੈਗਾ, ਭਾਵੇਂ ਥੋੜ੍ਹਾ ਸੀ, ਪਰ ਕੁਛ ਇਲਾਕਿਆਂ ਦੇ ਵਿੱਚ ਉਹ ਵੋਟ ਬਹੁਤ ਅਸਰਕਾਰਕ ਹੁੰਦੀ ਹੈ। ਇੱਕ ਪਾਸੇ ਉੱਥੇ ਕਿ ਉਹ ਨਾਰਾਜ਼ ਨਾ ਹੋਣ, ਮੈਨੂੰ ਮਾਨੇ ਸਰ ਨਾਟਕੀ ਢੰਗ ਦੇ ਨਾਲ ਫੜਿਆ ਜਾਂਦਾ ਹੈ, ਤੇ ਦੂਸਰੇ ਪਾਸੇ ਮਾਮਣ ਖਾਨ ਚੱਕ ਲਿਆ ਜੀ ਕਿ ਇੱਥੇ ਹਰਿਆਣੇ 'ਚ ਵੀ ਗਾਂਹ ਇਲੈਕਸ਼ਨ ਆ, ਇੱਥੇ ਦੂਸਰੇ ਤਬਕੇ ਨੂੰ, ਦੂਸਰੇ ਫਿਰਕੇ ਨੂੰ ਵੀ ਦਿਖਾ ਦਿੱਤਾ ਜਾਵੇ ਕਿ ਛੱਡਣਾ ਇਹ ਵੀ ਨਹੀਂ। ਗੱਲ ਇਹ ਆ ਕਿ ਇੱਕ ਦੇ ਬਦਲੇ ਇੱਕ ਜਿਹੜਾ ਉਹ ਕੁਛ ਘੰਟਿਆਂ ਦੇ ਦਰਮਿਆਨ ਹੀ ਸਭ ਕੁਛ ਵੇਖਣ ਨੂੰ ਮਿਲ ਗਿਆ। ਬਾਕੀ ਗੱਲ ਇਹ ਆ ਕਿ ਵੇਖੋ, ਠੀਕ ਹੈ, ਨੂੰਹ ਦੇ ਵਿੱਚ ਜੋ ਹੋਇਆ ਬਹੁਤ ਗਲਤ ਹੋਇਆ, ਜਿਹਨਾਂ ਜਿਹਨਾਂ ਨੇ ਵੀ ਕੀਤਾ, ਚਾਹੇ ਕੋਈ ਮੁਸਲਮਾਨਾਂ 'ਚੋਂ ਚਾਹੇ ਕੋਈ ਹਿੰਦੂਆਂ 'ਚੋਂ ਆ, ਜੇ ਉਹ ਦੋਸ਼ੀ ਪਾਏ ਜਾਂਦੇ ਆ ਤੇ ਸਜ਼ਾ ਦੇ ਹੱਕਦਾਰ ਆ। ਪਰ ਸਭ ਤੋਂ ਵੱਡੀ ਗੱਲ ਵਿਜੇ ਜੀ ਇਹ ਆ ਕਿ ਇਹ ਜਿਹੜੀਆਂ ਵੀਡੀਓ, ਇਹ ਜਿਹੜੀਆਂ ਵੰਗਾਰਾਂ ਸੀ, ਉਹਤੇ ਸਮਾਂ ਜਦੋਂ ਵਾਇਲੈਂਸ ਦਾ ਆਇਆ ਉਹ ਤੋਂ ਪਹਿਲਾਂ ਹੀ, ਬਹੁਤ ਪਹਿਲਾਂ ਹੀ ਆ ਚੁੱਕੀਆਂ ਸੀ। ਤਾਂ ਜਿਹੜੀ ਤੁਹਾਡੀ ਇੰਟੈਲੀਜੈਂਸ ਦੀ ਫੇਲੀਅਰ ਰਹੀ ਹੈ, ਜਾਂ ਪ੍ਰਸ਼ਾਸਨ ਦੀ ਫੇਲੀਅਰ ਰਹੀ ਹੈ, ਜਾਂ ਗੌਰਮੈਂਟ ਦੀ ਫੇਲੀਅਰ ਰਹੀ ਆ, ਉਹਦੇ ਵਾਸਤੇ ਕੀ ਕਾਰਵਾਈ ਕਰੋਗੇ ਤੁਸੀਂ? ਜੀ, ਨੂੰਹ ਤੋਂ ਬਾਅਦ ਜੋ ਜਾ ਕੇ ਕਿਸੇ ਮੌਲਵੀ ਨੂੰ ਮਾਰ ਦਿੱਤਾ ਗਿਆ, ਕਿਸੇ ਹੋਰ ਦੂਸਰੀ ਮਸੀਤ ਦਾ ਨੁਕਸਾਨ ਕੀਤਾ ਗਿਆ, ਜਾਂ ਹੋਰ ਮੁਸਲਿਮ ਜਿਹੜੇ ਭਾਈਚਾਰੇ ਦੇ ਲੋਕ ਸੀ ਉਹਨਾਂ ਦੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਇਆ ਗਿਆ, ਉਹਨਾਂ ਦੇ ਘਰਾਂ ਤੇ ਕਿਉਂ ਨਹੀਂ ਬਲਡੋਜ਼ਰ ਚਲਾਏ ਗਏ? ਜੀ, ਇਹ ਸਭ ਤੋਂ ਵੱਡੇ ਸਵਾਲ ਆ। ਪਰ ਗੱਲ ਇਹ ਆ ਕਿ ਇੱਕ ਖੁਦ ਇੰਸਪੈਕਟਰ ਦੀ ਆਡੀਓ ਵਾਇਰਲ ਹੋਈ ਸੀਗੀ, ਜਿਸਨੇ ਇਹ ਦਾਅਵਾ ਕੀਤਾ ਸੀਗਾ ਕਿ ਅਸੀਂ ਇਨਪੁੱਟ ਭੇਜੀ ਆ ਹੋਮ ਮਿਨਿਸਟਰੀ ਨੂੰ ਕਿ ਇੱਥੇ ਬਹੁਤ ਵੱਡਾ ਕਾਂਡ ਹੋ ਸਕਦਾ ਹੈ, ਪਰ ਸਾਡੀ ਗੱਲ ਨਹੀਂ ਗੌਲੀ ਗਈ। ਤਾਂ ਉਹਦੇ ਤੇ ਗ੍ਰਹਿ ਮੰਤਰੀ ਵਿਜ ਸਾਹਿਬ ਨੇ ਇਹ ਕਿਹਾ ਸੀਗਾ ਕਿ ਸਾਡੇ ਕੋਲ ਤਾਂ ਇਨਪੁੱਟ ਆਈ ਨਹੀਂ, ਮੈਂ ਜਾਂਚ ਕਰਾਊਂਗਾ, ਜੇ ਆਈ ਹੈ ਤੇ ਫਿਰ ਇਹਦੇ ਤੇ ਐਕਸ਼ਨ ਹੋਏਗਾ, ਕਿ ਕਿਹਨੇ ਜਿਹੜੇ ਐਕਸ਼ਨ ਲੈਣੇ ਸੀਗੇ ਉਹ ਨਹੀਂ ਲਏ। ਪਰ ਗੱਲ ਤੇ ਇਹੋ ਆ ਕਿ ਉਤਲੇ ਪੱਧਰ ਤੇ ਕੋਈ ਜ਼ਿੰਮੇਵਾਰੀ ਨਹੀਂ ਉੱਠਦਾ, ਬਲਕਿ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਆ ਉਹਦੇ ਵਿੱਚੋਂ ਵੀ ਫਿਰ ਵੋਟ ਦੀ ਰਾਜਨੀਤੀ ਜਾ ਨਿਕਲਦੀ ਆ। ਮਿੰਟੂ ਜੀ, ਇਹ ਦੱਸਿਓ, ਜਿਹੜਾ ਪਰਲਸ ਗੋਲਡਨ ਫੋਰੈਸਟ ਗਰੁੱਪ, ਆਫਕੋਰਸ ਇਹਨੂੰ ਲੈ ਕੇ ਹੁਣ ਤਫਤੀਸ਼ਾਂ ਅਤੇ ਫੜੋ ਫੜਾਈ ਅਤੇ, ਪਰ ਲੋਕਾਂ ਜਿਨ੍ਹਾਂ ਦਾ ਪੈਸਾ ਮਰ ਗਿਆ, ਕਈਆਂ ਦੀਆਂ ਸਾਰੀ ਜ਼ਿੰਦਗੀ ਦੀਆਂ ਸੇਵਿੰਗਸ ਇਸ ਸਕੈਮ ਦੇ ਵਿੱਚ ਜਾਂਦੀਆਂ ਲੱਗੀਆਂ, ਹੁਣ ਵਿਜੀਲੈਂਸ ਬਿਊਰੋ ਨੇ ਪਰਲਸ ਗਰੁੱਪ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨਿਰਮਲ ਸਿੰਘ ਭੰਗੂ ਦੀ ਬੀਵੀ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਜੀ। ਬਿਲਕੁਲ, ਭੰਗੂ ਕਿਸੇ ਟਾਈਮ ਸਾਈਕਲ ਤੇ ਦੁੱਧ ਢੋਂਦਾ ਹੁੰਦਾ ਸੀਗਾ, ਦੇਖ ਲਓ, ਤਾਂ ਕਿਸੇ ਟਾਈਮ ਇੱਕ ਨਾ ਕੰਪਨੀ ਆਈ ਸੀਗੀ, ਉਹਦਾ ਨਾਂ ਆਪਾਂ ਨਹੀਂ ਲੈ ਸਕਦੇ ਹੁਣ ਕਿਉਂਕਿ ਉਹ ਕਈ ਵਾਰ ਤੁਹਾਨੂੰ ਪਤਾ ਹੀ ਆ ਨਾਂ ਨਹੀਂ ਲੈਣਾ ਚਾਹੀਦਾ। ਤਾਂ ਉਸ ਟਾਈਮ ਬੜੀ ਉਹ ਮਸ਼ਹੂਰ ਕੰਪਨੀ ਸੀ, ਪੱਪੇ ਤੇ ਉਹਦਾ ਨਾਮ ਸੀਗਾ, ਉਹਨੇ ਪੰਜਾਬ 'ਚ ਬਹੁਤ ਵੱਡੀ ਠੱਗੀ ਮਾਰੀ ਸੀਗੀ। ਤਾਂ ਇਸ ਬੰਦੇ ਨੂੰ ਉੱਥੋਂ ਹੀ ਆਈਡੀਆ ਆਇਆ, ਉੱਥੇ ਆਪਣੀ ਕੰਪਨੀ ਖੜੀ ਕੀਤੀ, ਪਰ ਕੰਪਨੀ ਐਸੀ ਖੜੀ ਕੀਤੀ ਕਿ ਇਸ ਬੰਦੇ ਨੂੰ ਦੁਨੀਆ ਜਾਣਦੀ ਸੀ ਕਿ ਕਿਸੇ ਸਿੱਖ ਨੇ ਕੋਈ ਕੰਪਨੀ ਖੜੀ ਕਰ ਦਿੱਤੀ ਆ ਵੀ ਸਰਦਾਰ ਨੇ ਉੱਠ ਕੇ। ਬਾਅਦ ਕੰਪਨੀ ਲਿਸਟਡ ਸੀਗੀ ਨਾ ਸ਼ੇਅਰ ਬਾਜ਼ਾਰ ਦੇ ਵਿੱਚ, ਬਹੁਤ ਵੱਡੀ ਗੱਲ ਸੀ। ਅੱਛਾ, ਉਧਰੋਂ ਸਹਾਰਾ ਵਾਲਾ ਸੀਗਾ, ਲਮਰੇਟਾ ਸਕੂਟਰ ਤੇ ਦੇਖ ਲਓ ਕਿਸੇ ਟਾਈਮ ਸੀ ਉਹ ਬੰਦਾ ਵਰਲਡ ਕੱਪ ਦੇ ਸਪੋਂਸਰ ਸੀਗੇ। ਪਰ ਬਾਅਦ ਦੇ ਵਿੱਚ ਇਹ ਚੀਜ਼ਾਂ ਵੇਖ ਲਓ ਕਿ ਮਿਸਮੈਨੇਜਮੈਂਟ ਕਹਿ ਲਓ ਜਾਂ ਲਾਲਚ ਕਹਿ ਲਓ, ਗਰੀਡ ਕਹਿ ਲਓ, ਕੁਛ ਵੀ ਕਹਿ ਲਓ, ਕਿ ਕਹਾਣੀ ਕਿੱਧਰੋਂ, ਇਹ ਕਿੱਥੇ ਲੋਕ ਕਹਿੰਦੇ ਸੀ ਕਿ ਇੱਕ ਸਰਦਾਰ ਦੁੱਧ ਢੋਂਦਾ ਢੋਂਦਾ ਯਾਰ ਕਿੱਥੋਂ ਤੱਕ ਪਹੁੰਚ ਗਿਆ, ਤੇ ਫਿਰ ਉਹਦਾ ਡਾਊਨਫਾਲ ਇਹ ਆ ਕਿ ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟਣਾ ਪਿਆ, ਕਿਉਂਕਿ ਤਕਰੀਬਨ 50,000 ਕਰੋੜ ਦੀ ਠੱਗੀ ਹੋ ਗਈ ਇਨਵੈਸਟਰਸ ਦੇ ਨਾਲ ਜੀ। ਤਾਂ ਇਹ ਕਹਾਣੀ ਵੇਖ ਲਓ ਜਿੱਥੋਂ ਤੁਰੀ ਆ, ਤਾਂ ਤਕਰੀਬਨ ਕਹਿ ਲਓ ਕਿ ਉੱਥੇ ਹੀ ਖਤਮ ਹੁੰਦੀ ਨਜ਼ਰ ਆ ਰਹੀ ਹੈ, ਕਿ ਹੁਣ ਸਾਰਾ ਪਰਿਵਾਰ ਵਖਤਾਂ ਨੂੰ ਫੜਿਆ। ਨਿਰਮਲ ਸਿੰਘ ਭੰਗੂ ਦੀ ਪਤਨੀ ਪ੍ਰੇਮ ਕੌਰ, ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਕੁਛ ਦਿਨ ਪਹਿਲਾਂ, ਇਹਨਾਂ ਦਾ ਇੱਕ ਡਾਇਰੈਕਟਰ ਸੀਗਾ ਜਿਹੜਾ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ। ਸੋ ਲਿਹਾਜ਼ਾ ਇਹ ਆ ਕਿ ਜਿਹੜੀ ਇਨਵੈਸਟਮੈਂਟ ਪੰਜਾਬ 'ਚੋਂ ਹੋਈ ਆ ਉਹਦਾ ਬਹੁਤ ਵੱਡਾ ਹਿੱਸਾ ਉਸ ਖਿੱਤੇ 'ਚੋਂ ਆਉਂਦਾ ਜਿੱਥੋਂ ਦੀ ਨੁਮਾਇੰਦਗੀ ਮੀਤ ਹੇਅਰ, ਭਗਵੰਤ ਮਾਨ, ਇਤਿਹਾਦਿਕ ਲੀਡਰ ਕਰਦੇ ਹਰਪਾਲ ਸਿੰਘ ਚੀਮਾ ਵਰਗੇ ਜੀ। ਯਾਨੀ ਜ਼ਿਆਦਾ ਜੇ ਤੁਸੀਂ ਦੇਖੋਗੇ, ਵੈਸੇ ਤੇ ਦੱਸਦੇ ਆ ਕਿ 20-25 ਲੱਖ ਦੇ ਕਰੀਬ ਗਿਣਤੀ ਹੈਗੀ ਆ ਪੂਰੇ ਪੰਜਾਬ 'ਚੋਂ, ਪਰ ਜ਼ਿਆਦਾਤਰ ਇਸ ਇਲਾਕੇ ਦਾ, ਬਰਨਾਲੇ ਦਾ ਜ਼ਿਕਰ ਕਰ ਲਈਏ, ਸੰਗਰੂਰ ਦਾ ਜ਼ਿਕਰ ਕਰ ਲਈਏ, ਕਿ ਇੱਥੋਂ ਬਹੁਤ ਜ਼ਿਆਦਾ ਲੋਕ ਠੱਗੇ ਗਏ ਸੀਗੇ ਜੀ। ਜੀ, ਤਾਂ ਹੁਣ ਇੱਥੋਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਜਦੋਂ ਆਏ ਤੇ ਅਸੀਂ ਸਾਰਾ ਕੁਛ ਠੀਕ ਕਰ ਦਿਆਂਗੇ, ਅਸੀਂ ਤੁਹਾਡੇ ਪੈਸੇ ਮੁੜਾਵਾਂਗੇ,
ਉਹ ਹੁਣ ਇੱਕ ਕਮੇਟੀ ਬਣੀ ਆ ਉਹ ਪ੍ਰੈਸ਼ਰਾਈਜ਼ ਕਰਦੀ ਆ ਸਰਕਾਰ ਨੂੰ। ਤੁਹਾਨੂੰ ਯਾਦ ਹੋਣਾ ਜਲੰਧਰ ਜ਼ਿਮਨੀ ਚੋਣ ਵੇਲੇ ਵੀ ਚਲੇ ਗਏ ਸੀਗੇ ਉਹ ਜੀ, ਤਾਂ ਉਦੋਂ ਵੀ ਇਹਨਾਂ ਨੇ ਇੱਕ ਐਲਾਨ ਕੀਤਾ ਸੀਗਾ, ਐਲਾਨ ਕਰ ਦਿੱਤਾ ਸੀਗਾ, ਪਰ ਹੁਣ ਅਮਲ ਤੇ ਕਰਨਾ ਹੀ ਹੈ ਨਾ, ਕਿਉਂਕਿ ਗਾਂ ਫੇਰ ਵੋਟਾਂ। ਇਸ ਕਰਕੇ ਇਧਰਲੇ ਪਾਸੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਖੰਭ ਖਿਲਾਰਨੇ ਸ਼ੁਰੂ ਕਰ ਦਿੱਤੇ, ਉਡਾਰੀ ਭਰਨੀ ਸ਼ੁਰੂ ਕਰ ਦਿੱਤੀ ਆ। ਇਹ ਹੁਣ ਕਿੱਥੋਂ ਤੱਕ ਉੱਡਦੇ ਆ ਪਤਾ ਨਹੀਂ, ਕਿਉਂਕਿ ਇਹਦੇ ਵਿੱਚ ਸੁਪਰੀਮ ਕੋਰਟ ਵੀ ਇਨਵੋਲਵ ਹੈ, ਲੋਡਾ ਕਮੇਟੀ ਬਣੀ ਹੋਈ ਆ, ਇਹਦੇ ਵਿੱਚ ਸੇਬੀ ਵੀ ਆ, ਬਹੁਤ ਸਾਰੀਆਂ ਧਿਰਾਂ, ਇਨਵੈਸਟਰਸ ਵੀ ਆ। ਤਾਂ ਪੰਜਾਬ ਸਰਕਾਰ ਦੇ ਸਾਹਮਣੇ ਚੁਣੌਤੀ ਇਹੋ ਆ ਕਿ ਲੋਡਾ ਕਮੇਟੀ ਜੋ ਇਹਨਾਂ ਜ਼ਮੀਨਾਂ ਨੂੰ ਦੇਖ ਰੇਖ ਕਰ ਰਹੀ ਆ, ਸੁਪਰੀਮ ਕੋਰਟ ਇਨਵੋਲਵ ਆ, ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਰੱਖਦਿਆਂ ਹੋਇਆ ਇਹ ਜਿਹੜੇ ਇਨਵੈਸਟਰਸ ਆ ਜਿਨ੍ਹਾਂ ਦੇ ਨਾਲ ਵਾਅਦਾ ਕੀਤਾ, ਕਿਸ ਢੰਗ ਨਾਲ ਦਬਾਅ ਬਣਾ ਕੇ ਇਹ ਪੈਲੀ ਜਾਂ ਇਹ ਜਿਹੜੀ ਜਾਇਦਾਦ ਆ ਇਹਨੂੰ ਵੇਚ ਵੱਟ ਕੇ ਇਨਵੈਸਟਰਸ ਦੇ ਪੈਸੇ ਮੋੜਦੀ ਆ, ਇਹ ਵੇਖਣ ਵਾਲੀ ਗੱਲ ਹੈ, ਕਿਉਂਕਿ ਇਹਨਾਂ ਨੇ ਵਾਅਦਾ ਕੀਤਾ। ਜੀ ਜੀ, ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ? ਹਾਂ ਦੇਖੋ, ਖੁਸ਼ਨੁਮਾ ਖਬਰ ਆ ਹਰਮਨਪ੍ਰੀਤ ਕੌਰ ਮੋਗੇ ਤੋਂ, ਸਧਾਰਨ ਘਰ ਦੀ ਕੁੜੀ ਜੀ, ਤਾਂ ਇਹਨੂੰ ਟਾਈਮ 100 ਨੈਕਸਟ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਤੁਹਾਨੂੰ ਪਤਾ ਟਾਈਮ ਬਹੁਤ ਵੱਡਾ ਮੈਗਜ਼ੀਨ ਆ ਜੀ, ਜਿਨ੍ਹਾਂ ਨੇ ਕਹਿ ਲਓ ਕਿ ਉੱਭਰਦੇ ਜਿਹੜੇ ਲੀਡਰ ਨੇ ਜਿਨ੍ਹਾਂ 'ਚ ਇਹ ਕਾਬਲੀਅਤ ਹੁੰਦੀ ਆ ਉਹਨਾਂ ਦੀ ਸੂਚੀ 'ਚ ਹਰਮਨਪ੍ਰੀਤ ਕੌਰ ਨੂੰ ਰੱਖਿਆ। ਵੈਸੇ ਹੋਰ ਵੀ ਨੇ ਇੰਡੀਆ ਤੋਂ, ਨੰਦਿਤਾ ਵੈਂਕਟੇਸ਼ਨ ਆ, ਵੀਨੂ ਡੈਨੀਅਲ ਆ, ਪਰ ਹਰਮਨਪ੍ਰੀਤ ਕੌਰ ਦਾ ਇਸ ਸੂਚੀ 'ਚ ਆਉਣਾ ਮੇਰੇ ਖਿਆਲ ਦੇ ਨਾਲ ਪੰਜਾਬੀਆਂ ਵਾਸਤੇ ਤਾਂ ਮਾਣ ਮੱਤੀ ਗੱਲ ਹੈ ਜੀ। ਬਿਲਕੁਲ, ਯਕੀਨਨ ਯਕੀਨਨ।